बहुत ही प्यारे विद्यार्थियों, एक बार फिर स्वागत है तुहाडा। अज आपां लैक्चर नंबर 2 करांगे, जिहदे विच नौवीं जमात पाठ नंबर 5 जीवन की मुढ़ली इकाई सैल, ये बारे आपां पढ़ना है। कल तक आपां ने की पढ़िया सीगा? कल तक आपां ने देख लिया सीगा भी जिन्हां इकाइयां तों मिलके सैल बनता है उन्होंने सारे निकड़े अंग कहिंदे आपां। हुण एक एक करके आपां निकड़े अंग बारे आपां पढ़ांगे, किड़ा अंग सैल दे विच हुंदा है, उस सैल दा की, उस सैल दे विच उहदी की महत्ता है, उहदा की काम है, ठीक है, वह की काम करता है, क्या उस तो बिना सैल जीवित रह सकता है, इन्हां सारी गल्लां बारे आपां एक एक करके पढ़ांगे। हुण तुहाडे आसानी लई मैं बोर्ड के उपर पहला ही 2 डायग्राम्स बनाए ने, जिवें तुसीं देख पा रहे हो। ये वाला जो डायग्राम तुहाडा जंतु सैल, जीवां दे विच मिलण वाला सैल, सारे जीव जिहड़े ने इस तरह के सैल मिल के बने होंदे ने। तो यह है पौधा सैल है, तो यह सारे पौधे इस तरह के सैलों तो मिलकर बने होंगे। आप एक एक निकड़े अंग बारे आप हम पढ़ा, तो ये भी देखा भी नाले अंतर भी देखी जाएंगे भी किड़े विच किड़ी चीज़ हैगी है, किड़े विच नहीं हैगी। सब तो पहला आप गल करते हैं नंबर 1 ते प्लाज्मा झिल्ली, इनू प्लाज्मा मैमब्रेन भी बोल देने इंग्लिश दे विच। प्लाज्मा मैमब्रेन, सेल मैमब्रेन कुछ भी बोला जा सकता है। देखो जिवें तुसी देख पा रहे हो आप इस डायग्राम दे विच, सब तो जिहड़ी बाहरली परत है सेल दी, सब तो बाहरी परत देखो आ लिखा हुआ है, ये प्लाज्मा झिल्ली है। सब तो बाहर प्लाज्मा झिल्ली का मेन काम क्या होंगे भी सेल नू बाहरों ते अंदरिन सैल दे बाहरी ते अंदर अंदरूनी वातावरण अलग अलग करना। सब तो बाहरली जी परत होंगी है वो प्लाज्मा झिल्ली की होंगी है। आ प्लाज्मा झिल्ली हुई है, ये देखो पौधा सैल के भी हैगी है, जंतु सैल के भी हैगी है, दोनों में होंगी है ये। हुण प्लाज्मा झिल्ली जी है बनी भी कदी होंगी है, ये बनी होंगी है भाई चर्बी प्लस प्रोटीन, चर्बी तो प्रोटीन की बनी होंगी है। हुण आपां देखो ये कामां बारे पढ़ते हैं, आपां ने देख लिया भी कदी कदी बनी हुई है चर्बी तो प्रोटीन की बनी हुई है, की काम करती है उन्होंने बारे आपने स्टडी करना है कि कदी कदी किहड़े किहड़े काम करती है। सब तो पहला काम तो यदा यही है भी यह जो सैल है इसनों एक निश्चित आकार दिंदी है, सैल की करती है निश्चित आकार दिंदी है। उस तो बाद सिलैक्टिवली परमेबल है भी, यानी कि ये कुछ पदार्थ अंदर ये जा सकते हैं तो कुछ ही पदार्थ बाहर आ सकते हैं, सारे पदार्थ ये अंदर नहीं जा सकते, सारे पदार्थ उस तो बाहर नहीं आ सकते, ठीक है। सब तो जो मेन मुख काम यह है ऑक्सीजन कार्बन डाइऑक्साइड का आदान प्रदान। कार्बन डाइऑक्साइड सैल के जो ज़्यादा हो बाहर जाना होंगे प्रसरण विधि राही जाती है बाहर, ऑक्सीजन का अंदर आना। पहला सब तो पहला आप गल करते हैं प्रसरण विधि क्या होंगी है, प्रसरण इंग्लिश बोलते हैं ऑसमोसिस की होंगी है, पानी के अणुआ का एक झिल्ली राही गति करने आप बोलते हैं प्रसरण, या इंग्लिश बोलते हैं ऑसमोसिस। पानी यह कदों करते हैं भी जिथे यदी घनता वध होएगी उतों वध घनता वाले खेत्र तो घट घनता वाले खेत्र के जिहड़ी है पानी या होर पदार्थ जिवें गैसा ने गति करदे ने, जिथे वध होएगी वध वाले पासे तो घट वाले पासे ने गति करना है। हुण आपां गल कर रहे हाँ गैसा की, किहड़ी किहड़ी कार्बन डाइऑक्साइड ते ऑक्सीजन की, जिवें आपां जाणदे हाँ कि जदों आपां साह लैंदे हाँ ऑक्सीजन अंदर लैके जांदे हाँ, सैलां दे आले दुआले वाले माध्यम दे विच, मान लो आले दुआले वाला माध्यम है, इत्थे ऑक्सीजन की मात्रा ज़्यादा है तो सैल दे विच ऑक्सीजन की मात्रा घट है, तो प्रसरण राही जिहड़ी वह ऑक्सीजन हैगी है वह सैल के अंदर चली जाती है, वध घनता तो घट घनता वाले खेत्र दे विच ऑक्सीजन प्रसरण राही अंदर चली जाती है। इसी तरह जदों सैल दे विच होर ढाल सारू क्रियावां होंदियां ने तां भोजन का पाचन हुंदा है, भोजन का पचे हुए भोजन नूं जिहड़ा सैल है वरतदा है, तो उस समय सैल दे विच कार्बन डाइऑक्साइड गैस पैदा होंदी है, कार्बन डाइऑक्साइड की मात्रा पैदा होंदी रहिंदी है ते जमा होंदी रहिंदी है। जिवें ही कार्बन डाइऑक्साइड की मात्रा इस सैल दे विच सैल दे अंदर के हिस्से दे विच ज़्यादा हो जाती है
ਤੇ ਬਾਹਰਲੇ ਵਾਤਾਵਰਨ ਦੇ ਵਿੱਚ ਘੱਟ ਹੁੰਦੀ ਹੈ ਤਾਂ ਉਦੋਂ ਹੀ ਜਿਹੜੀ ਕਾਰਬਨ ਡਾਈਆਕਸਾਈਡ ਹੈ ਇਹਦੇ ਬਾਹਰਲੇ ਪਾਸੇ ਨੂੰ ਨਿਕਲਣਾ ਸ਼ੁਰੂ ਕਰ ਦਿੰਦੀ ਹੈ। ਕਿਹੜੀ ਵਿਧੀ ਰਾਹੀਂ ਬਈ? ਪਰਸਰਣ ਵਿਧੀ ਰਾਹੀਂ ਬਾਹਰ ਨਿਕਲਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਹੀ ਸੈੱਲ ਦੇ ਅੰਦਰ ਕਾਰਬਨ ਡਾਈਆਕਸਾਈਡ ਦੀ ਮਾਤਰਾ ਜ਼ਿਆਦਾ ਹੋਈ ਤੇ ਬਾਹਰ ਘੱਟ ਹੋਈ ਤਾਂ ਉਹਨੇ ਸੈੱਲ ਦੇ ਵਿੱਚੋਂ ਕਾਰਬਨ ਡਾਈਆਕਸਾਈਡ ਨੇ ਪਰਸਰਣ ਰਾਹੀਂ ਬਾਹਰ ਨਿਕਲਣਾ ਸ਼ੁਰੂ ਕਰ ਦੇਣਾ। ਠੀਕ ਹੈ, ਇਹ ਸਭ ਤੋਂ ਪਹਿਲਾ ਮੁੱਖ ਕੰਮ ਇਹ ਹੈ। ਇਹ ਤੁਹਾਡੀ ਕਿਤਾਬ ਦੇ ਪ੍ਰਸ਼ਨ ਵੀ ਦਿੱਤਾ ਹੋਇਆ ਹੈ। ਪਹਿਲਾ ਹੀ ਕੁਸ਼ਚਨ ਹੈਗਾ ਦਿੱਤਾ ਹੋਇਆ, ਕਾਰਬਨ ਡਾਈਆਕਸਾਈਡ ਅਤੇ ਪਾਣੀ ਵਰਗੇ ਪਦਾਰਥ ਕਿਸ ਤਰ੍ਹਾਂ ਸੈੱਲ ਦੇ ਅੰਦਰ ਜਾਂ ਬਾਹਰ ਆਉਂਦੇ ਹਨ, ਇੱਕ ਰਚਨਾ ਇੱਕ ਚਰਚਾ ਕਰੋ। ਕਾਰਬਨ ਡਾਈਆਕਸਾਈਡ ਬਾਰੇ ਦੱਸੋ ਤੁਹਾਨੂੰ ਕਿਵੇਂ ਜਾਂਦੀ ਹੈ। ਹੁਣ ਆਪਾਂ ਗੱਲ ਕਰਾਂਗੇ ਪਾਣੀ, ਪਾਣੀ ਸੈੱਲ ਦੇ ਅੰਦਰ ਜਾਂ ਬਾਹਰ ਕਿਵੇਂ ਜਾਂਦਾ ਹੈ ਉਹਦੇ ਬਾਰੇ ਗੱਲ ਕਰਨੀ ਹੈ ਅਤੇ ਅੱਗੇ ਚੱਲਦੇ ਹਾਂ ਆਪਾਂ। ਉਸ ਤੋਂ ਪਹਿਲਾਂ ਕੁਝ ਗੱਲਾਂ ਸਮਝਣੀਆਂ ਜ਼ਰੂਰੀ ਨੇ। ਪਾਣੀ ਦੇ ਅੰਦਰ ਜਾਂ ਬਾਹਰ ਜਾਣ ਬਾਰੇ ਸਮਝਣ ਤੋਂ ਪਹਿਲਾਂ ਸਾਨੂੰ ਕੁਝ ਗੱਲਾਂ ਦਾ ਪਤਾ ਹੋਣਾ ਚਾਹੀਦਾ ਹੈ। ਜਿਵੇਂ ਘੋਲ ਹੁੰਦਾ, ਘੋਲ ਕਾਹਦਾ ਕਾਹਦਾ ਬਣਿਆ ਹੁੰਦਾ ਹੈ ਜੀ? ਘੋਲਕ ਪਲੱਸ ਘੁਲਕ, ਇੰਗਲਿਸ਼ ਬੋਲਦੇ ਆਪਾਂ ਨੂੰ ਸੋਲਿਊਸ਼ਨ ਇਜ ਇਕੁਅਲ ਟੂ ਘੋਲਕ ਮੀਨਸ ਸੋਲਵੈਂਟ ਪਲੱਸ ਸੋਲਿਊਟ, ਇਹਨਾਂ ਦਾ ਬਣਿਆ ਹੁੰਦਾ। ਹੁਣ ਇਹਦੀ ਸੰਘਣਤਾ, ਘੁਲਕ ਦੀ ਸੰਘਣਤਾ ਯਾਨੀ ਕਿ ਸੋਲਿਊਟ ਦੀ ਕੰਸਨਟ੍ਰੇਸ਼ਨ ਦੇ ਹਿਸਾਬ ਨਾਲ ਜਿਹੜਾ ਸੋਲਿਊਸ਼ਨ ਹੈ ਯਾਨੀ ਕਿ ਘੋਲ ਹੈ ਤਿੰਨ ਤਰ੍ਹਾਂ ਦਾ ਹੁੰਦਾ ਹੈ। ਘੁਲਕ ਦੀ ਸੰਘਣਤਾ ਘਣਤਾ ਦੇ ਆਧਾਰ ਤੇ ਜਿਹੜਾ ਹੈ, ਘੋਲ ਤਿੰਨ ਪ੍ਰਕਾਰ ਦੇ ਹੁੰਦੇ ਨੇ। ਨੰਬਰ ਇੱਕ ਹੈਗਾ ਤੁਹਾਡੇ ਕੋਲ ਹਾਈਪੋਟੋਨਿਕ ਸੋਲਿਊਸ਼ਨ ਜਾਂ ਪੰਜਾਬੀ 'ਚ ਕੀ ਬੋਲਦੇ ਆਪਾਂ ਨੂੰ ਵੀ ਘੱਟ ਘਣਤਾ ਵਾਲਾ ਘੋਲ, ਪੰਜਾਬੀ 'ਚ ਬੋਲਦੇ ਆਪਾਂ ਨੂੰ ਘੱਟ ਘਣਤਾ ਵਾਲਾ ਘੋਲ। ਦੇਖੋ ਹੁਣ ਪਹਿਲਾਂ ਤਾਂ ਇਹ ਸਮਝਦੇ ਹਾਂ ਵੀ ਘੱਟ ਘਣਤਾ ਵਾਲਾ ਘੋਲ ਹੁੰਦਾ ਕੀ ਹੈ। ਘਣਤਾ ਕਿਹਦੀ ਘੱਟ ਹੋਏਗੀ? ਵੀ ਘੁਲਕ ਦੀ, ਯਾਨੀ ਕਿ ਸੋਲਿਊਟ ਦੀ ਮਾਤਰਾ ਘੱਟ ਹੋਣੀ ਚਾਹੀਦੀ ਹੈ। ਵੀ ਅਜਿਹਾ ਘੋਲ ਜਿਸ ਘੋਲ ਦੇ ਵਿੱਚ ਘੁਲਕ ਸੋਲਿਊਟ ਦੀ ਮਾਤਰਾ ਘੱਟ ਹੋਏ, ਘੋਲਕ ਦੀ ਮਾਤਰਾ ਯਾਨੀ ਕਿ ਸੋਲਵੈਂਟ ਦੀ ਮਾਤਰਾ ਜ਼ਿਆਦਾ ਹੋਏ, ਉਸਨੂੰ ਅਸੀਂ ਕੀ ਕਹਿ ਦਿੰਦੇ ਹਾਂ? ਵੀ ਹਾਈਪੋਟੋਨਿਕ ਸੋਲਿਊਸ਼ਨ। ਫੋਰ ਐਗਜ਼ਾਮਪਲ, ਘੁਲਕ ਦੀ ਮਾਤਰਾ ਘੱਟ ਹੋਏ, ਘੋਲਕ ਦੀ ਮਾਤਰਾ ਜ਼ਿਆਦਾ ਹੋਏ, ਇਹ ਕਹਿ ਰਹੇ ਹਾਂ ਆਪਾਂ। ਘੁਲਕ ਦੀ ਮਾਤਰਾ ਘੱਟ ਅਤੇ ਘੋਲਕ ਦੀ ਮਾਤਰਾ ਜ਼ਿਆਦਾ, ਯਾਨੀ ਕਿ ਅਮਾਊਂਟ ਆਫ ਸੋਲਿਊਟ ਸ਼ੁੱਡ ਬੀ ਲੈਸ ਦੈਨ ਸੋਲਵੈਂਟ, ਅਮਾਊਂਟ ਆਫ ਸੋਲਵੈਂਟ ਸ਼ੁੱਡ ਬੀ ਗ੍ਰੇਟਰ। ਠੀਕ ਹੈ, ਦੈਟ ਸੱਚ ਟਾਈਪ ਆਫ ਸੋਲਿਊਸ਼ਨ ਇਜ਼ ਕਾਲਡ ਹਾਈਪੋਟੋਨਿਕ ਸੋਲਿਊਸ਼ਨ। ਐਗਜ਼ਾਮਪਲ ਦੇ ਤੌਰ 'ਤੇ ਮੰਨ ਲਓ ਆਪਾਂ ਨੇ ਪਾਣੀ ਦੇ ਵਿੱਚ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚੁਟਕੀ ਨਮਕ ਘੋਲਤਾ, ਥੋੜ੍ਹਾ ਜਿਹਾ ਨਮਕ ਘੋਲਿਆ। ਨਮਕ ਕੀ ਹੈ ਤੁਹਾਡੇ ਕੋਲ? ਵੀ ਘੁਲਕ ਹੈ ਯਾਨੀ ਕਿ ਸੋਲਿਊਟ ਹੈਗਾ, ਅਤੇ ਪਾਣੀ ਕੀ ਹੈ? ਘੋਲਕ ਹੈ ਯਾਨੀ ਕਿ ਸੋਲਵੈਂਟ ਹੈ। ਅਤੇ ਉਹ ਜਿਹੜਾ ਘੋਲ ਬਣੇਗਾ ਉਹ ਕਿਹੜਾ ਘੋਲ ਬਣ ਜਾਏਗਾ? ਬਈ ਹਾਈਪੋਟੋਨਿਕ, ਘੱਟ ਘਣਤਾ ਵਾਲਾ ਘੋਲ ਬਣ ਜਾਏਗਾ। ਹੁਣ ਜੇ ਆਪਾਂ ਗੱਲ ਕਰੀਏ, ਅੱਗੇ ਚੱਲਦੇ ਹਾਂ, ਜੇਕਰ ਆਪਾਂ ਸੈੱਲ ਨੂੰ ਆਹ ਮੰਨ ਲਓ ਇੱਕ ਗਲਾਸ ਹੈਗਾ ਜਾਂ ਕੁਛ ਵੀ ਲਾ ਲਓ, ਚਲੋ ਸੈੱਲ ਹੈ, ਸੈੱਲ ਨੂੰ ਆਪਾਂ ਇਸ ਤਰ੍ਹਾਂ ਦੇ ਘੋਲ ਦੇ ਵਿੱਚ, ਘੱਟ ਘਣਤਾ ਵਾਲੇ ਘੋਲ ਦੇ ਵਿੱਚ ਰੱਖਦੇ ਹਾਂ, ਇਹਦੇ ਵਿੱਚ ਘੋਲ ਦੇ ਵਿੱਚ ਰੱਖਿਆ। ਇਸ ਘੋਲ ਦੇ ਵਿੱਚ ਰੱਖਣ ਨਾਲ ਕਿਆ ਹੋਇਆ? ਵੀ ਇੱਥੇ ਹੁਣ ਪਾਣੀ ਦੀ ਮਾਤਰਾ ਜ਼ਿਆਦਾ ਹੈਗੀ ਹੈ। ਪਾਣੀ ਦੀ ਮਾਤਰਾ ਆਪਾਂ ਪਹਿਲਾਂ ਹੀ ਗੱਲ ਕਰ ਰਹੇ ਹਾਂ, ਅਮਾਊਂਟ ਆਫ ਸੋਲਵੈਂਟ ਇਜ਼ ਹਾਇਰ ਐਸ ਕੰਪੇਅਰ ਟੂ ਦ ਇਨਰ ਸਾਈਡ ਆਫ ਦਾ ਸੈੱਲ, ਯਾਨੀ ਕਿ ਘੋਲਕ ਦੀ ਮਾਤਰਾ ਬਾਹਰਲੇ ਪਾਸੇ, ਪਾਣੀ ਦੀ ਮਾਤਰਾ ਬਾਹਰਲੇ ਪਾਸੇ ਜਾਣਾ ਹੈ ਸੈੱਲ ਦੇ ਵਿੱਚ ਘੱਟ ਹੈ, ਤਾਂ ਪਾਣੀ ਨੇ ਅੰਦਰ ਜਾਣਾ ਸ਼ੁਰੂ ਕਰ ਦੇਣਾ ਹੈ। ਜਦੋਂ ਸੈੱਲ ਦੇ ਵਿੱਚ ਅੰਦਰ ਪਾਣੀ ਜਾਏਗਾ ਤਾਂ ਸੈੱਲ ਨੇ ਫੁੱਲ ਜਾਣਾ ਹੈ। ਸੈੱਲ ਕੀ ਕਰ ਜਾਣਾ ਜੀ? ਫੁੱਲ ਜਾਣਾ। ਇਹ ਨਹੀਂ ਹੈ ਕਿ ਮਾਤਰਾ ਫਿਰ ਅੰਦਰ ਹੀ ਜਾਏਗਾ, ਪਾਣੀ ਬਾਹਰ ਨਹੀਂ ਆਏਗਾ, ਪਾਣੀ ਨਾਲ ਨਾਲ ਬਾਹਰ ਵੀ ਆਉਂਦਾ ਹੈ, ਪਰ ਜਿਹੜਾ ਬਾਹਰ ਆਉਂਦਾ ਹੈ ਉਹਦੀ ਮਾਤਰਾ ਘੱਟ ਹੁੰਦੀ ਹੈ, ਅੰਦਰ ਜਾਣ ਵਾਲੇ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਸੈੱਲ ਫੁੱਲ ਜਾਂਦਾ ਹੈ। ਯਾਨੀ ਕਿ ਇਹ ਪਹਿਲਾ ਘੋਲ ਸੀਗਾ, ਨਾਲੇ ਨਾਲ ਆਪਾਂ ਨੇ ਇਹਦਾ ਰਿਜ਼ਲਟ ਵੀ ਦੇਖ ਲਿਆ ਵੀ ਪਾਣੀ ਵਿੱਚ ਰੱਖਣ 'ਤੇ ਇਹਦਾ ਕੀ ਹੁੰਦਾ ਹੈ। ਇਹਨੂੰ ਆਪਾਂ ਇੱਕ ਕਿਰਿਆ ਰਾਹੀਂ ਵੀ ਸਮਝ ਸਕਦੇ ਹਾਂ। ਤੁਹਾਡੀ ਕਿਤਾਬ ਦੇ ਦੋ ਕਿਰਿਆਵਾਂ ਦਿੱਤੀਆਂ ਹੋਈਆਂ ਨੇ, ਆਮ ਜਿਹੜੀ ਜ਼ਿੰਦਗੀ ਵਿੱਚ ਆਪਾਂ ਤੁਸੀਂ ਦੇਖਿਆ, ਤੁਸੀਂ ਆਪ ਵੀ ਕਰਦੇ ਹੋ, ਵੀ ਤੁਸੀਂ ਦਾਖਾਂ ਲਓ ਥੋੜ੍ਹੀ ਜਿਹੀਆਂ, ਉਹਨਾਂ ਨੂੰ ਪਾਣੀ ਦੇ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਿਓ। 2 ਘੰਟੇ ਬਾਅਦ, 4 ਘੰਟੇ ਬਾਅਦ ਤੁਸੀਂ ਦੇਖੋ, ਤੁਸੀਂ ਕੀ ਦੇਖੋਗੇ? ਵੀ ਦਾਖਾਂ ਫੁੱਲ ਜਾਂਦੀਆਂ ਨੇ। ਦਾਖਾਂ ਕਿਉਂ ਗਿਆ ਬਈ? ਫੁੱਲ ਗਿਆ। ਉਹ ਫੁੱਲ ਗਿਆ ਕਿਉਂ? ਦਾਖਾਂ ਕਾਹਦੀਆਂ ਬਣੀਆਂ ਨੇ? ਸੈੱਲਾਂ ਦੀ ਬਣੀਆਂ ਹੋਈਆਂ ਨੇ। ਉਹਨਾਂ ਸੈੱਲਾਂ ਦੇ ਵਿੱਚ ਪਾਣੀ, ਮਤਲਬ ਗਲਾਸ ਦੇ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਸੀਗੀ ਅਤੇ ਦਾਖ ਦੇ ਵਿੱਚ ਸੈੱਲ ਪਾਣੀ ਦੀ ਮਾਤਰਾ ਘੱਟ ਸੀਗੀ। ਇਸ ਕਰਕੇ ਪਾਣੀ ਦਾਖ ਦੇ ਸੈੱਲਾਂ ਦੇ ਅੰਦਰ ਜਾਂਦਾ ਹੈ, ਜਿਹੜਾ ਕਿ ਦਾਖ ਨੂੰ ਯਾਨੀ ਕਿ ਸੌਂਗੀ ਵੀ ਕਹਿੰਦੇ ਆਪਾਂ ਨੂੰ ਪੰਜਾਬੀ ਦੇ ਵਿੱਚ,
ਤੇ ਦਾਸ ਨੂੰ ਜਾਂ ਸੌਂਗੀ ਨੂੰ ਫਲਾ ਦਿੰਦਾ ਹੈ। ਇਹ ਦੂਜੀ ਕਿਰਿਆ ਕਿਰਿਆ ਕਰ ਸਕਦੇ ਹਾਂ। ਆਪਾਂ ਨੇ ਕੀ ਕਰਨਾ, ਇੱਕ ਅੰਡਾ ਲੈਣਾ, ਇੱਕ ਅੰਡਾ ਲੈ ਕੇ ਆਪਾਂ ਨੇ ਅੰਡੇ ਨੂੰ ਸਭ ਤੋਂ ਪਹਿਲਾਂ ਅੰਡੇ ਦਾ ਜਿਹੜਾ ਛਿਲਕ ਹੈ ਵਾਈਟ ਕਲਰ ਦਾ ਹੁੰਦਾ ਹੈ, ਉਹ ਕੈਲਸ਼ੀਅਮ ਕਾਰਬੋਨੇਟ ਦਾ ਬਣਿਆ ਹੁੰਦਾ ਹੈ। ਪਹਿਲਾਂ ਛਿਲਕ ਉਤਾਰਨਾ ਆਪਾਂ ਨੇ, ਉਹਨੂੰ ਉਤਾਰਨ ਲਈ ਆਪਾਂ ਕੀ ਕਰਦੇ ਹਾਂ ਬਈ, ਉਸਨੂੰ ਪਤਲੇ ਹਾਈਡ੍ਰੋਕਲੋਰਿਕ ਅਮਲ ਯਾਨੀ ਕਿ ਐਸਿਡ ਦੇ ਵਿੱਚ ਡਿਪ ਕਰਦੇ ਹਾਂ। ਦੋ ਘੰਟੇ ਚਾਰ ਘੰਟੇ ਲਈ, ਉਹ ਡਿਪੈਂਡ ਕਰਦਾ ਵੀ ਉਹਦੀ ਕੰਸਨਟ੍ਰੇਸ਼ਨ ਕਿੰਨੀ ਹੈ, ਉਹਦੇ ਉੱਪਰ ਡਿਪੈਂਡ ਕਰਦਾ। ਜਦੋਂ ਘੋਲ ਮਤਲਬ ਡੁਬੋਨੇ ਆ ਤੇ ਉਹ ਰਿਐਕਸ਼ਨ ਸ਼ੁਰੂ ਹੋ ਜਾਂਦੀ ਹੈ, ਕਿਰਿਆ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਜਿਹੜਾ ਉੱਪਰ ਵਾਲਾ ਜਿਹੜਾ ਵਾਈਟ ਘੋਲ ਹੈ ਉਹਦਾ ਸਾਰਾ ਖੁਰ ਜਾਂਦਾ। ਉਸ ਖੁਰੇ ਜਿਸਦਾ ਜਦੋਂ ਉਹਦਾ ਘੋਲ ਖੁਰ ਗਿਆ, ਉਸ ਆਪਾਂ ਨੇ ਅੰਡੇ ਨੂੰ ਕੀ ਕਰਨਾ, ਪਹਿਲਾਂ ਆਮ ਸਿੰਪਲ ਪਾਣੀ ਦੇ ਵਿੱਚ ਰੱਖ ਦਿਓ। ਜਦੋਂ ਤੁਸੀਂ ਪਾਣੀ ਵਿੱਚ ਰੱਖੋਗੇ, ਪਾਣੀ ਦੀ ਮਾਤਰਾ ਬਾਹਰ ਜ਼ਿਆਦਾ ਸੀ ਉਹਦੇ ਅੰਡੇ ਦੇ, ਅਤੇ ਅੰਦਰਲੇ ਪਾਸੇ ਘੱਟ ਸੀ, ਜਿਸ ਕਰਕੇ ਕਿਆ ਹੁੰਦਾ ਵੀ ਪਾਣੀ ਅੰਦਰ ਜਾਂਦਾ ਅਤੇ ਉਹ ਅੰਡਾ ਫੁੱਲ ਜਾਂਦਾ। ਹੁਣ ਉਸ ਫੁੱਲੇ ਹੋਏ ਅੰਡੇ ਨੂੰ ਤੁਸੀਂ ਕੀ ਕਰਨਾ ਹੈ ਵੀ ਇੱਕ ਨਮਕ ਦੇ ਘੋਲ ਦੇ ਵਿੱਚ ਪਾਉਣਾ, ਨਮਕ ਜਿਹਦੇ ਵਿੱਚ ਨਮਕ ਦੀ ਮਾਤਰਾ ਕਾਫ਼ੀ ਜ਼ਿਆਦਾ ਪਾਈ ਵੀ ਹੋਏ, ਤੁਸੀਂ ਨਮਕ ਦੀ ਮਾਤਰਾ ਕਾਫ਼ੀ ਜ਼ਿਆਦਾ ਹੋਏ ਤਾਂ ਉਸ ਘੋਲ ਦੇ ਵਿੱਚ ਪਾਉਣਾ ਹੈ। ਅਤੇ ਜਦੋਂ ਉਸ ਘੋਲ ਦੇ ਵਿੱਚ ਪਾਓਗੇ ਤਾਂ ਪਾਣੀ ਨਮਕ ਦੇ ਵਿੱਚੋਂ ਸੋਰੀ ਅੰਡੇ ਦੇ ਵਿੱਚੋਂ ਬਾਹਰ ਆ ਜਾਏਗਾ ਅਤੇ ਅੰਡਾ ਸੁੰਗੜ ਜਾਂਦਾ ਹੈ। ਅੰਡਾ ਕੀ ਕਰ ਜਾਂਦਾ ਬਈ, ਸੁੰਗੜ ਜਾਂਦਾ ਹੈ। ਅਤੇ ਇਹ ਤੁਸੀਂ ਦੇਖਿਆ ਹੋਣਾ ਆਮ ਵੀ ਅਚਾਰ ਤੁਹਾਡੇ ਮਦਰ ਜਿਹੜੇ ਹੈ ਬਈ ਅਚਾਰ ਪਾਉਂਦੇ ਨੇ, ਜਦੋਂ ਅਚਾਰ ਪਾਉਂਦੇ ਆ, ਜਦੋਂ ਅਚਾਰ ਦੇ ਵਿੱਚ ਨਮਕ ਪਾਉਂਦੇ ਹਾਂ ਆਪਾਂ, ਨਮਕ ਪਾਉਣ ਨਾਲ ਜਦੋਂ ਮਿਰਤ ਬਾਅਦ ਨੂੰ ਨਮਕ ਪਾ ਕੇ ਅਚਾਰ ਨੂੰ ਰੱਖਤਾ ਆਪਾਂ ਇੱਕ ਦੋ ਦਿਨਾਂ ਬਾਅਦ ਤੁਸੀਂ ਦੇਖੋ ਅਚਾਰ ਪਾਣੀ ਛੱਡ ਜਾਂਦਾ। ਉਹ ਵੀ ਇਸੇ ਕਰਕੇ ਹੁੰਦਾ ਵੀ ਪਾਣੀ ਦੀ ਮਾਤਰਾ ਬਾਹਰ ਅੰਦਰ ਅੰਬ ਦੇ ਫੌੜੀਆਂ ਦੇ ਵਿਚਕਾਰ ਸੈੱਲਾਂ ਦੇ ਵਿਚਕਾਰ ਜ਼ਿਆਦਾ ਸੀਗੀ, ਬਾਹਰ ਘੱਟ ਸੀ, ਇਸ ਕਰਕੇ ਪਾਣੀ ਬਾਹਰ ਆ ਜਾਂਦਾ। ਅਤੇ ਹੁਣ ਆਪਾਂ ਦੂਜੇ ਘੋਲ ਬਾਰੇ ਪੜ੍ਹਦੇ ਹਾਂ, ਨੰਬਰ ਦੋ ਹੈਗਾ ਆਈਸੋਟੋਨਿਕ ਸੋਲਿਊਸ਼ਨ ਜਾਂ ਸਮ ਪਰਸਰੀ ਘੋਲ, ਪੰਜਾਬੀ 'ਚ ਬੋਲਦੇ ਹਾਂ ਇਸਨੂੰ, ਅਜਿਹਾ ਘੋਲ ਜਿਹਦੇ ਵਿੱਚ ਘੁਲਕ ਅਤੇ ਘੋਲਕ ਦੋਨੇ ਬਰਾਬਰ ਮਾਤਰਾ ਵਿੱਚ ਹੋਣ, ਠੀਕ ਹੈ, ਦੋਨੇ ਦੀ ਮਤਲਬ ਕਿ ਬਰਾਬਰ ਮਾਤਰਾ ਵਿੱਚ ਹੋਣ, ਨਾ ਵੀ ਬਰਾਬਰ ਮਾਤਰਾ ਵਿੱਚ ਜਦੋਂ ਹੋਣਗੇ ਤਾਂ ਨਾ ਪਾਣੀ ਬਾਹਰ ਜਾਵੇ। ਹੁਣ ਇਹੋ ਜਿਹੇ ਘੋਲ ਦੇ ਵਿੱਚ ਜਦੋਂ ਮੰਨ ਲਓ ਆਪਾਂ ਸੈੱਲ ਨੂੰ ਜੇ ਘੋਲ ਵਿੱਚ ਰੱਖਦੇ ਹਾਂ, ਸਮ ਪਰਸਰੀ ਘੋਲ ਦੇ ਵਿੱਚ ਰੱਖਦੇ ਹਾਂ, ਤਾਂ ਨਾ ਹੀ ਸੈੱਲ ਦੇ ਵਿੱਚ ਪਾਣੀ ਐਂਟਰ ਕਰੇਗਾ, ਨਾ ਹੀ ਉਹਦੇ ਵਿੱਚੋਂ ਬਾਹਰ ਨਿਕਲੇਗਾ। ਵੈਸੇ ਨਿਕਲੇਗਾ ਤਾਂ ਸਹੀ, ਜਿੰਨਾ ਬਾਹਰ ਨਿਕਲਦਾ ਉੱਨਾ ਹੀ ਉਹਦੇ ਅੰਦਰ ਚਲੇ ਜਾਂਦਾ, ਯਾਨੀ ਕਿ ਸੈੱਲ ਨੂੰ ਕੋਈ ਫਰਕ ਨਹੀਂ ਪੈਂਦਾ, ਨਾ ਉਹ ਫੁੱਲਦਾ ਨਾ ਹੀ ਉਹ ਸਿੰਗੜਦਾ ਹੈਗਾ। ਅਤੇ ਇਸਨੂੰ ਅਜਿਹੇ ਘੋਲ ਨੂੰ ਆਪਾਂ ਬੋਲਦੇ ਹਾਂ ਬਈ ਸਮ ਪਰਸਰੀ ਘੋਲ, ਠੀਕ ਹੈ, ਜਦੋਂ ਪਾਣੀ ਸੈੱਲ ਦੇ ਵਿੱਚ ਨਾ ਹੀ ਅੰਦਰ ਜਾਏ ਜਾਂ ਜਿੰਨਾ ਅੰਦਰ ਜਾਏ ਉੱਨਾ ਹੀ ਬਾਹਰ ਆ ਜਾਏ, ਤਾਂ ਅਜਿਹੇ ਘੋਲ ਨੂੰ ਬੋਲਦੇ ਆਪਾਂ ਵੀ ਸਮ ਪਰਸਰੀ ਘੋਲ, ਠੀਕ ਹੈ। ਲਾਸਟ ਜਿਹੜਾ ਹੈਗਾ ਬਈ ਆਪਣੇ ਕੋਲ ਆਖਰੀ ਤਰ੍ਹਾਂ ਦਾ ਘੋਲ ਜਿਹੜਾ ਤੀਜੀ ਤਰ੍ਹਾਂ ਦਾ ਹੈਗਾ ਬਈ ਹਾਈਪਰਟੋਨਿਕ ਸੋਲਿਊਸ਼ਨ, ਜਾਂ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ ਵੱਧ ਘਣਤਾ ਵਾਲਾ ਘੋਲ, ਵੱਧ ਘਣਤਾ ਵਾਲਾ ਘੋਲ, ਯਾਨੀ ਕਿ ਜਿਸ ਘੋਲ ਦੇ ਵਿੱਚ ਘੁਲਕ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਹਦੇ ਵਿੱਚ ਘੁਲਕ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਉਹਨੂੰ ਬੋਲਦੇ ਆਪਾਂ ਬਈ ਹਾਈਪਰਟੋਨਿਕ, ਯਾਨੀ ਕਿ ਪਾਣੀ ਦੀ ਮਾਤਰਾ ਘੱਟ, ਪਾਣੀ ਘੱਟ ਹੋਏ ਅਤੇ ਉਹਦੇ ਵਿੱਚ ਜਿਹੜਾ ਘੋਲ ਹੈ, ਜਿਵੇਂ ਮੰਨ ਲਓ ਨਮਕ ਹੈ ਜਾਂ ਚੀਨੀ ਹੈ, ਉਹ ਜ਼ਿਆਦਾ ਹੋਏ, ਅਜਿਹੇ ਘੋਲ ਨੂੰ ਆਪਾਂ ਬੋਲਦੇ ਹਾਂ ਵੱਧ ਘਣਤਾ ਵਾਲਾ ਘੋਲ। ਹੁਣ ਜੇਕਰ ਆਪਾਂ ਇਸ ਤਰ੍ਹਾਂ ਦੇ ਘੋਲ ਦੇ ਵਿੱਚ ਸੈੱਲ ਨੂੰ ਰੱਖਦੇ ਹਾਂ ਇੱਕ ਨੂੰ, ਠੀਕ ਹੈ, ਇਹਦੇ ਘੋਲ ਦੇ ਵਿੱਚ ਸੈੱਲ ਨੂੰ ਰੱਖਦੇ ਹਾਂ, ਜਿਵੇਂ ਤੁਹਾਨੂੰ ਅਚਾਰ ਵਾਲੀ ਉਦਾਹਰਣ ਦਿੱਤੀ ਸੀਗੀ, ਅਚਾਰ ਦੇ ਬਾਹਰ ਆਪਾਂ ਨੇ ਨਮਕ ਲਗਾਇਆ, ਬਾਹਰ ਨਮਕ ਜ਼ਿਆਦਾ ਸੀ, ਪਾਣੀ ਘੱਟ ਸੀਗਾ, ਅਤੇ ਅਚਾਰ ਦੇ ਜਿਹੜੇ ਸੈੱਲ ਸੀਗੇ ਯਾਨੀ ਕਿ ਅੰਬ ਦੇ ਜਿਹੜੇ ਸੈੱਲ ਸੀਗੇ ਉਹਨਾਂ ਦੇ ਅੰਦਰਲੇ ਪਾਸੇ ਪਾਣੀ ਜ਼ਿਆਦਾ ਸੀਗਾ, ਅੰਦਰ ਪਾਣੀ ਜ਼ਿਆਦਾ ਹੋਣ ਕਰਕੇ ਬਾਹਰ ਪਾਣੀ ਘੱਟ ਸੀਗਾ, ਅਤੇ ਜਿਹੜਾ ਅਚਾਰ ਹੈ ਪਾਣੀ ਛੱਡ ਜਾਂਦਾ, ਤੁਹਾਡੇ ਮਰਦਬਾਨ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਕਾਫ਼ੀ ਸਾਰਾ ਇਹਦੇ ਵਿੱਚੋਂ ਨਿਕਲਿਆ ਹੋਇਆ। ਇਸੇ ਤਰ੍ਹਾਂ ਜਦੋਂ ਅਜਿਹੇ ਘੋਲ ਦੇ ਵਿੱਚ ਆਪਾਂ ਸੈੱਲ ਨੂੰ ਰੱਖਦੇ ਹਾਂ ਤਾਂ ਉਹਦੇ ਵਿੱਚੋਂ ਸੈੱਲ ਵਿੱਚੋਂ ਪਾਣੀ ਬਾਹਰ ਨਿਕਲਦਾ ਹੈ, ਯਾਨੀ ਕਿ ਬਾਹਰ ਨਿਕਲਣ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਅੰਦਰ ਜਾਣ ਦੀ ਮਾਤਰਾ ਘੱਟ ਹੁੰਦੀ ਹੈ, ਤਾਂ ਜਿਸ ਕਰਕੇ ਜਿਹੜਾ ਸੈੱਲ ਹੈ ਵੀ ਉਹ ਸੁੰਗੜ ਜਾਂਦਾ ਹੈ। ਜਿਵੇਂ ਆਪਾਂ ਨੇ ਅੰਡੇ ਵਾਲੇ ਕੇਸ ਦੇ ਵਿੱਚ ਵੀ ਦੇਖਿਆ, ਅੰਡੇ ਵਾਲੇ ਆਪਾਂ ਨੇ ਕਿਰਿਆ ਕੀਤੀ ਸੀਗੀ ਉਹਦੇ ਵਿੱਚ ਵੀ ਦੇਖਿਆ। ਹੁਣ ਆਪਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਪਲਾਜ਼ਮਾ ਝਿੱਲੀ ਹੈਗੀ ਆ ਵੀ ਇਹ ਕੁਝ ਖਾਸ ਪਦਾਰਥਾਂ ਨੂੰ ਹੀ ਸੈੱਲ ਦੇ ਅੰਦਰ ਜਾਣ ਦਿੰਦੀ ਹੈ ਅਤੇ ਕੁਝ ਖਾਸ ਪਦਾਰਥਾਂ ਨੂੰ ਹੀ ਬਾਹਰ ਜਾਣ ਦਿੰਦੀ ਹੈ, ਇਸ ਕਰਕੇ ਸਿਲੈਕਟਿਵਲੀ ਪਰਮੀਏਬਲ ਮੈਂਬਰੇਨ ਹੈਗੀ ਹੈ, ਠੀਕ ਹੈ। ਜਿਵੇਂ ਆਪਣੇ ਘਰ ਦੇ ਵਿੱਚ ਪੂਰਵਜ ਹੁੰਦੇ ਨੇ ਵੱਡੇ, ਉਹ ਖਾਸ ਬੰਦੇ ਨੂੰ ਅੰਦਰ ਆਉਣ ਦਿੰਦੇ ਨੇ, ਜਿਹੜਾ ਸਹੀ ਬੰਦਾ ਅੰਦਰ ਆਏਗਾ, ਜਿਹੜਾ ਗਲਤ ਹੈ ਉਹਨੂੰ ਬਾਹਰ ਦੇ ਬਾਹਰ ਹੀ ਤੋੜ ਦੇਣਾ। ਇਸੇ ਤਰ੍ਹਾਂ ਇਹ ਸੇਮ ਕੰਮ ਸਾਡੀ ਇਹ ਪਲਾਜ਼ਮਾ ਝਿੱਲੀ ਕਰਦੀ ਹੈ,
कुछ खास तरह के पदार्थ अंदर जाने दी है जिहड़े जिन्हां नूं जिन्हां दी सैल नूं जरूरत हुंदी है सिर्फ उन्हां नूं अंदर जाने दी है। हुण इहदे नाल इक गल होर आपां करनी चाहांगे लास्ट विच, इह काफ़ी लचकीली हुंदी है ते इसकी वरतों कई बारी बहुत सारे जिहड़े सैल ने बहुत सारे जीव जिवें अमीबा हो गया वह इहदी वरतों कादे वास्ते करदा है बई अमीबा भोजन नूं निगलण लई वी इसकी वरतों करता है। अमीबा जिवें पहले कल कल वाले लैक्चर दे विच पढ़िया सीगा आपां ने अमीबा दी कोई शेप नहीं होंदी, इहनां नूं बोलदे आपां झूठे पैर या सिडोपोडिया। जिवें भोजन पदार्थ उरे आंदा है इहदे प्लाज्मा च इहदे आस पास आंदा है तो इह खुर जांदी है अंदर चला जांदा है तो उरे तों बंद हुंदी है। इस तरह यानी कि इसनूं अंदर निगलण दे विच वी मदद करती हैगी है अमीबा, मतलब इसनूं बोलदे आ अंतरग्रहण एंडोसाइटोसिस। किसी जीव द्वारा जीव की प्लाज्मा झीली द्वारा भोजन पदार्थ अंदर निकलने को बोलते हैं आप अंतर ग्रहण या एंडोसाइटोसिस। साइटोसिस एंडोसाइटोसिस आप इसनूं कहते हैं। ठीक है, यह सीगा सारा आप हुण तक जो भी पढ़िया हैगा यह सीगा सारा किहदे बारे भी प्लाज्मा झीली बारे, प्लाज्मा मैमब्रेन बारे, सैल मैमब्रेन बारे। यह सारा का मतलब एको ही है भी ये की काम करते हैं। आप दोबारा छोटा मोटा मोटा फटाफट अपन रिवाइज करते हैं। यह पहला काम की है सैल नू आकार प्रदान करना। नंबर दो पानी कार्बन डाइऑक्साइड अते पानी कार्बन डाइऑक्साइड कार्बन पानी कार्बन डाइऑक्साइड ऑक्सीजन नू दे मतलब अदला बदले दे विच भी यह मदद करती है। यह सीगा सारा प्लाज्मा झीली बारे। तो हुण नंबर दो आप गल करते हैं सैल कंध। सैल कंध यानी कि सैल वॉल, जिवें डायग्राम तुसीं देख पा रहे हो ये जिहड़ी सैल कंध है सिर्फ पौद्यां विच हुंदी है। आ देखो ये बाहर आते ये प्लाज्मा झिल्ली आपां देखिया सीगा, इस तों बाहर भी एक परत बनी हुई है आ की है भी प्लाज्मा सॉरी सैल कंध की है भी ये सैल कंध जो कि बनी हुंदी है सैलुलोज की, सैलुलोज की बनी हुंदी है ये सैलुलोज की बनी होंगी है तो नाले डेड होंगी मृत होंगी है मृत सैलों की बनी होंगी है मृत सैलों की बनी होंगी है ये सैलुलोज तो मृत सैलों की बनी होंगी है। हुण इहदा काम की है मुख्य काम, इहदा मुख्य काम की है पौधे नूं मकैनिकल स्ट्रेंथ देना यानी कि उन्हों आप कह सकते मकैनिकल स्ट्रेंथ मतलब शक्ति देना भी तुम देख दो पौधा लगातार सीधा खड़ा रहता है हवाव चल दिया इलैक्ट्रिक भी देंगे तो नाले उसनों शक्ति टुटन टुटन तो बचा के रखती है। यह सीगा इहदा मुख्य काम। हुण आपां एक गल होर आपां गल साझी करना चाहांगे भी जेकर आपां एक पौधा सैल लईए पौधा सैल नूं एक पौधा सैल है ठीक है जी आ पौधा सैल है इहदी सैल कंध बनाई है मैं तो इहदे अंदरले पासे सपोज करो ये बनाती मेरी प्लाज्मा झिल्ली इहदी प्लाज्मा प्लाज्मा झिल्ली ये है सैल कंध सैल। हुण जेकर आपां इस सैल नूं एक अजिहे घोल दे विच पा दईए जिहदे विच जिहदे करके इहदे विचों पानी बाहर आ जाए पानी किहड़े करके आंदा कि हाइपरटोनिक सोल्यूशन यानी कि जिस घोल दे विच घुलक की मात्रा ज़्यादा होएगी अजिहे घोल दे विच आपां रख दईए अजे घोल रखा तो तुम देखोगे भी ये एवं का बन रफ जहा बना रहे आप बच्चे ठीक है तो अंदरला जरा सारा पदार्थ है सुंगड़ जाता अंदरला पदार्थ सुंगड़ जाता क्योंकि ये पानी बाहर निकल गया सैल कंध एवें एवें रही है अंदरला पदार्थ सुंगड़ जाता है तो अजि क्रिया बोलते हैं आप इस तरह अंदरले अंदरले पदार्थ के सुंगड़ बोलते हैं प्लाज्मोलाइसिस की बोलते अपन बी पी एल ए एस एम ओ प्लाज्मोलाइसिस पंजाबी यही है प्लाज्मोलाइसिस बोलते हैं। हुण जेकर आप इस सैल में दुबारे फिर अजिहे घोल में पा दिए जिदे करके पानी सोख ले जिहड़ा पानी जिदे विच पानी की मात्रा ज़्यादा हो पानी की मात्रा कितने ज़्यादा होंगी है भी हाइपोटोनिक सोल्यूशन के यानी कि घट घनता वाले सोल्यूशन के दुबारे पावे तो यह दुबारे फिर उसी से उसी शेप के उस दुबारे फिर यह आ जाता है इसमें बोलते हैं डी प्लाज्मोलाइसिस। तो यह क्या बन जाता भी डी प्लाज्मोलाइसिस बन जाता है ठीक है जी। यह सारा सीगा भी आपने सैल कंध बारे पढ़िया सैल कंध कादी बनी होंगी है सैलुलोज की बनी होंगी है डेड सैल की बनी होंगी है तो नाले गल होर क्लीयर करना चाहेंगे आप भी आपने ये देखा
ਵੀ ਸਿਰਫ ਜੀਵਤ ਸੈੱਲ ਹੀ ਸੈੱਲ ਹੀ ਪ੍ਰਸਰਣ ਰਾਹੀਂ ਪਦਾਰਥਾਂ ਦਾ ਅਦਲਾ ਬਦਲੀ ਕਰ ਸਕਦੇ ਨੇ, ਮ੍ਰਿਤ ਸੈੱਲ ਨਹੀਂ ਕਰ ਸਕਦੇ। ਜੀਵਤ ਸੈੱਲਾਂ ਦੇ ਰਾਹੀਂ ਹੀ ਪ੍ਰਸਰਣ ਜਿਹੜਾ ਹੈ ਵੀ ਉਹ ਹੋ ਸਕਦਾ ਹੈ, ਤੇ ਆਪਾਂ ਨੇ ਇਸ ਕਿਰਿਆ ਤੋਂ ਆਪਾਂ ਇਹ ਵੀ ਸਮਝ ਸਕਦੇ ਹਾਂ। ਠੀਕ ਹੈ ਜੀ, ਇਹ ਸੀਗਾ ਸਾਰਾ ਤੁਹਾਡਾ ਬਈ। ਦੋ ਆਪਾਂ ਨੇ ਨਿਕੜੇ ਅੰਗਾਂ ਬਾਰੇ ਪੜ੍ਹਿਆ, ਪਹਿਲਾ ਸੀਗਾ ਆਪਣਾ ਪਲਾਜ਼ਮਾ ਮੈਂਬਰੇਨ, ਜਾਂ ਆਪਾਂ ਬੋਲਦੇ ਹਾਂ ਪਲਾਜ਼ਮਾ ਮੈਂਬਰੇਨ, ਪਲਾਜ਼ਮਾ ਝਿੱਲੀ ਪੰਜਾਬੀ 'ਚ। ਅਤੇ ਦੂਜਾ ਪੜ੍ਹਿਆ ਆਪਾਂ ਨੇ ਸੈੱਲ ਕੰਧ ਬਾਰੇ। ਅਗਲੇ ਲੈਕਚਰ ਦੇ ਵਿੱਚ ਆਪਾਂ ਕੁਝ ਹੋਰ ਨਿਕੜੇ ਅੰਗਾਂ ਬਾਰੇ ਪੜ੍ਹਾਂਗੇ। ਉਦੋਂ ਤੱਕ ਧੰਨਵਾਦ।